ਇਸ ਦੇ ਨਾਲ ਅਸੀਂ ਸਵਾਗਤ ਕਰਦੇ ਹਾਂ ਐਮ ਡੀ ਪਲਾਸਮਾ ਰਿਕਾਰਡ ਸ਼੍ਰੀ ਦੀਪਕ ਬਾਲੀ ਜੀ ਦਾ ਜੋ ਸਾਡੇ ਵਿੱਚ ਮੌਜੂਦ ਨੇ ਅਤੇ ਮੈਂ ਗੁਜ਼ਾਰਿਸ਼ ਕਰਾਂਗੀ ਡਾਕਟਰ ਸਿਮਰਨ ਸਿੱਧੂ ਜੀ ਨੂੰ ਕਿ ਉਹ ਅੱਜ ਦੇ ਆਏ ਹੋਏ ਮਹਿਮਾਨ ਦਾ ਫੁੱਲਾਂ ਨਾਲ ਸਵਾਗਤ ਕਰਨ ਸ਼੍ਰੀ ਦੀਪਕ ਬਾਲੀ ਜੀ ਐਮ ਡੀ ਪਲਾਸਮਾ ਰਿਕਾਰਡਸ ਹੁਣ ਮੈਂ ਰਿਕੁਐਸਟ ਕਰਾਂਗੀ ਸ਼੍ਰੀ ਦੀਪਕ ਬਾਲੀ ਜੀ ਨੂੰ ਕਿ ਉਹ ਡਾਈਸ 'ਤੇ ਆਉਣ ਅਤੇ ਕੁਝ ਸ਼ਬਦ ਕਹਿਣ ਅੱਜ ਦੀ ਇਸ ਖਾਸ ਵਿਚਾਰ ਚਰਚਾ 'ਚ ਹਾਜ਼ਰ ਬਹੁਤ ਸਤਿਕਾਰਿਤ ਪੰਜਾਬੀ ਪੱਤਰਕਾਰੀ ਦੇ ਬਹੁਤ ਅਹਿਮ ਹਸਤਾਖਰ ਜਿਨ੍ਹਾਂ ਨੇ ਪੱਤਰਕਾਰੀ ਦੇ ਨਾਲ ਨਾਲ ਸਮਾਜ ਦੇ ਅਨੇਕਾਂ ਸੰਵੇਦਨਸ਼ੀਲ ਮੁੱਦਿਆਂ ਨੂੰ ਪ੍ਰਾਥਮਿਕਤਾ ਦੇ ਆਧਾਰ 'ਤੇ ਹਮੇਸ਼ਾ ਉਦਾ ਉਭਾਰਿਆ ਚਾਹੇ ਉਹ ਭਾਰਤ ਅਤੇ ਪਾਕਿਸਤਾਨ 'ਚ ਵਿਗੜਦੇ ਸੰਬੰਧਾਂ ਨੂੰ ਠੀਕ ਕਰਨ ਸੰਬੰਧੀ ਯਤਨ ਹੋਣ ਜਾਂ ਐਸਾ ਕੋਈ ਵੀ ਮਸਲਾ ਜਿਹੜਾ ਪੰਜਾਬ ਦੀ ਏਕਤਾ ਅਖੰਡਤਾ ਜਾਂ ਪੰਜਾਬ ਦੇ ਲੋਕਾਂ ਨੂੰ ਕਿਸੇ ਗਲਤ ਪਾਸੇ ਧਕੇਲ ਰਿਹਾ ਹੋਵੇ ਜਾਂ ਸਾਡੀ ਸਾਰਿਆਂ ਦੀ ਇਸ ਪੰਜਾਬ ਦੀ ਔਰ ਸਾਡੀ ਸਾਰਿਆਂ ਦੀ ਮਾਂ ਬੋਲੀ ਪੰਜਾਬੀ ਨਾਲ ਜੁੜਿਆ ਹੋਇਆ ਮਸਲਾ ਹੋਵੇ ਉਹਨਾਂ ਨੇ ਹਮੇਸ਼ਾ ਹੀ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਲਿਆ ਔਰ ਹੱਲ ਕਰਨ 'ਚ ਆਪਣੇ ਨਿਰੰਤਰ ਯਤਨ ਪਾਏ ਨੇ ਸੋ ਐਸੀਆਂ ਸ਼ਖਸੀਅਤਾਂ ਬਹੁਤ ਘੱਟ ਹੁੰਦੀਆਂ ਨੇ ਸਮਾਜ 'ਚ ਸਤਨਾਮ ਮਾਣਕ ਸਾਹਿਬ ਜਿਨ੍ਹਾਂ ਦੇ ਤੁਸੀਂ ਅੱਜ ਵਿਚਾਰ ਸੁਣੇ ਨੇ ਇਹ ਵਿਚਾਰ ਬਹੁਤ ਬੜਮੁੱਲੇ ਨੇ ਇਹਨਾਂ ਦਾ ਜੀਵਨ ਨਿਚੋੜ ਆ ਜੋ ਇਹਨਾਂ ਨੇ ਇੰਨੇ ਸਾਲਾਂ 'ਚ ਪੜ੍ਹਿਆ ਜੋ ਇਹਨਾਂ ਨੇ ਇੰਨੇ ਸਾਲਾਂ 'ਚ ਹਾਲਾਤਾਂ ਤੋਂ ਸਿੱਖਿਆ ਹੰਢਾਇਆ ਉਹਦਾ ਨਿਚੋੜ ਤੁਹਾਨੂੰ ਦਿੱਤਾ ਤਾਂ ਤੁਹਾਡੇ ਲਈ ਇਹ ਬਹੁਤ ਚੰਗਾ ਮੌਕਾ ਕਿ ਤੁਸੀਂ ਕਿਸੇ ਵਿਅਕਤੀ ਦਾ ਜੀਵਨ ਨਿਚੋੜ ਜਿਹੜਾ ਹੈ ਚੰਦ ਸ਼ਬਦਾਂ 'ਚ ਚੰਦ ਸਤਰਾਂ 'ਚ ਲੈ ਕੇ ਆਪਣੇ ਲਈ ਜੀਵਨ ਲਈ ਇੱਕ ਚੰਗੀ ਸਿਹਤ ਜਿਹੜੀ ਹੈ ਤੁਸੀਂ ਸਿਰ ਸਕਦੇ ਹਾਂ ਔਰ ਇਸ ਤੋਂ ਬਾਅਦ ਇਸ ਇੰਸਟੀਟਿਊਸ਼ਨ ਬਾਰੇ ਬਹੁਤ ਮੇਰੀ ਪੋਜ਼ਿਟਿਵ ਅਪਰੋਚ ਆ ਕਿ ਤੁਸੀਂ ਅੱਜ ਇਸ ਇੰਸਟੀਟਿਊਸ਼ਨ ਨੂੰ ਜੁਆਇਨ ਕੀਤਾ ਇਸ ਵਿੱਦਿਅਕ ਅਦਾਰੇ ਨੂੰ ਜੁਆਇਨ ਕੀਤਾ ਬਹੁਤ ਮਾਣ ਮੱਤਾ ਇਹ ਵਿੱਦਿਅਕ ਅਦਾਰਾ ਆ ਚਾਹੇ ਆਪਾਂ ਜਲੰਧਰ ਹੀ ਦੇਖੀਏ ਜਾਂ ਜਲੰਧਰ ਤੋਂ ਬਾਹਰ ਦੇਖੀਏ ਦੁਨੀਆ ਦੇ ਵੱਖ ਵੱਖ ਦੇਸ਼ਾਂ 'ਚ ਮੈਂ ਜਾ ਕੇ ਦੇਖਿਆ ਇਸ ਅਦਾਰੇ ਦੇ ਪੜ੍ਹੇ ਹੋਏ ਜਿਹੜੇ ਪੱਤਰਕਾਰਿਤਾ ਦੇ ਵਿਦਿਆਰਥੀ ਨੇ ਉਹ ਦੁਨੀਆ ਦੇ ਵੱਖ ਵੱਖ ਦੇਸ਼ਾਂ 'ਚ ਰੇਡੀਓ ਟੀ ਵੀ ਅਖਬਾਰਾਂ ਨਾਲ ਜੁੜੇ ਹੋਏ ਨੇ ਔਰ ਬਹੁਤ ਅੱਛਾ ਸਥਾਨ ਉਹਨਾਂ ਨੇ ਉੱਥੇ ਪ੍ਰਾਪਤ ਕੀਤਾ ਹੋਇਆ ਚਾਹੇ ਉਹ ਕੈਨੇਡਾ ਹੋਵੇ ਆਸਟ੍ਰੇਲੀਆ ਨਿਊਜ਼ੀਲੈਂਡ ਅਮੈਰੀਕਾ ਇੰਗਲੈਂਡ ਔਰ ਥਾਵਾਂ 'ਤੇ ਬਹੁਤ ਸਥਾਪਿਤ ਲੋਕ ਨੇ ਉਹ ਉਹਨਾਂ ਨੇ ਇਸ ਜਗ੍ਹਾ ਤੋਂ ਹੀ ਸਿੱਖ ਕੇ ਆਪਣੇ ਆਪ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੀ ਪੱਤਰਕਾਰਿਤਾ ਨੂੰ ਬਹੁਤ ਵੱਡਾ ਯੋਗਦਾਨ ਜਿਹੜਾ ਉਹਨਾਂ ਨੇ ਦਿੱਤਾ ਹੈ ਬਾਕੀ ਤੁਹਾਡੇ ਲਈ ਮੈਂ ਇੱਕ ਗੱਲ ਜ਼ਰੂਰ ਸੋਚਦਾ ਕਿ ਤੁਸੀਂ ਬਾਈ ਚੋਇਸ ਆਏ ਹੋ ਜਿਹੜਾ ਪੱਤਰਕਾਰਤਾ ਦਾ ਕਿੱਤਾ ਆ ਪੱਤਰਕਾਰਤਾ ਦੀ ਪੜ੍ਹਾਈ ਆ ਇਹ ਰਵਾਇਤੀ ਪੜ੍ਹਾਈ ਨਹੀਂ ਹੈ ਇਹ ਐਸੀ ਪੜ੍ਹਾਈ ਨਹੀਂ ਹੈ ਕਿ ਪਰਿਵਾਰ 'ਚ ਜੇ ਪੰਜ ਬੱਚੇ ਨੇ ਪੰਜਾਂ 'ਚੋਂ ਤਿੰਨ ਬੀ ਟੈਕ ਕਰਦੇ ਨੇ ਜਾਂ ਸਾਰਿਆਂ ਦਾ ਜ਼ੋਰ ਲੱਗਿਆ ਮਾਂ ਬਾਪ ਦਾ ਕਿ ਸਾਡੇ ਬੱਚੇ ਜਿਹੜੇ ਆ ਉਹ ਬੀ ਟੈਕ ਕਰ ਲੈਣ ਐੱਮ ਟੈਕ ਕਰ ਲੈਣ ਐੱਮ ਬੀ ਏ ਕਰ ਲੈਣ ਬੀ ਬੀ ਏ ਕਰ ਲੈਣ ਔਰ ਨਹੀਂ ਤਾਂ ਹਰ ਮਾਂ ਬਾਪ ਦਾ ਜੇ ਦੋ ਬੱਚੇ ਉਹਨਾਂ ਦਾ ਇਹੀ ਸੁਪਨਾ ਹੁੰਦਾ ਕਿ ਇੱਕ ਬੱਚਾ ਮੇਰਾ ਡਾਕਟਰ ਬਣ ਜਾਏ ਇੱਕ ਇੰਜੀਨੀਅਰ ਬਣ ਜਾਏ ਕੋਈ ਦੁਨੀਆ ਦਾ ਮਾਂ ਬਾਪ ਨਹੀਂ ਸੋਚਦਾ ਕਿ ਮੇਰਾ ਬੱਚਾ ਸਿਰਫ ਪੱਤਰਕਾਰ ਹੀ ਬਣੇ ਕਦੀ ਕਿਸੇ ਮਾਂ ਬਾਪ ਨੇ ਦੁਆਵਾਂ ਨਹੀਂ ਕੀਤੀਆਂ ਹੋਣੀਆਂ ਕਿ ਮੇਰਾ ਬੱਚਾ ਪੱਤਰਕਾਰ ਬਣੇ ਪਰ ਜੇ ਕੋਈ ਬੱਚਾ ਪੱਤਰਕਾਰ ਬਣਦਾ ਹੈ ਨਾ ਤਾਂ ਉਹ ਇੱਕ ਝਰਨੇ ਵਾਂਗ ਹੈ ਜਿਹੜਾ ਪਹਾੜਾਂ 'ਚੋਂ ਆਪ ਫੁੱਟਦਾ ਉਹ ਆਪ ਚੀਰ ਕੇ ਪਹਾੜਾਂ ਨੂੰ ਤਿਪਕਾ ਤਿਪਕਾ ਪਾਣੀ ਨਾਲ ਡਿੱਗਦਾ ਤਾਂ ਫਿਰ ਉਹ ਛੱਲਾਂ ਮਾਰਦਾ ਸਮੁੰਦਰ 'ਚ ਦਰਿਆ ਵਾਂਗ ਵਗਦਾ ਜਾਂਦਾ ਇਹ ਉਹਦਾ ਵੇਗ ਹੁੰਦਾ ਉਹਦੇ ਅੰਦਰਲੀ ਸ਼ਕਤੀ ਹੁੰਦੀ ਆ ਊਰਜਾ ਹੁੰਦੀ ਆ ਕਿ ਜਿਹੜੀ ਉਹਨੂੰ ਉੱਥੋਂ ਕੱਢ ਕੇ ਉਹਨੂੰ ਵਿਸ਼ਾਲ ਸਮੁੰਦਰ ਵੱਲ ਲੈ ਕੇ ਜਾਂਦੀ ਆ ਸੋ ਉਸੇ ਤਰ੍ਹਾਂ ਤੁਸੀਂ ਹੋ ਤੁਹਾਡੇ ਅੰਦਰ ਵੀ ਇੱਕ ਵੇਗ ਹੈ ਤੁਹਾਡੇ ਅੰਦਰ ਵੀ ਇੱਕ ਸ਼ਕਤੀ ਆ ਊਰਜਾ ਹੈ ਇੱਕ ਐਨਰਜੀ ਆ ਉਹਨੂੰ ਐਕਸੈਸ ਮਿਲਿਆ ਅੱਜ ਇਸ ਪੱਤਰਕਾਰ ਕਿਉਂਕਿ ਤੁਸੀਂ ਬਹੁਤ ਸੰਵੇਦਨਸ਼ੀਲ ਹੋ ਤੁਸੀਂ ਸਮਾਜ ਦੇ ਜ਼ਿੰਮੇਵਾਰ ਵਿਅਕਤੀ ਬਣਨਾ ਸਾਡੇ ਦੇਸ਼ 'ਚ ਬਹੁਤ ਨੌਜਵਾਨ ਨੇ ਲੱਖਾਂ ਦੀ ਕਰੋੜਾਂ ਦੀ ਗਿਣਤੀ 'ਚ ਨੇ ਪਰ ਮੈਂ ਅਕਸਰ ਦੇਖਦਾ ਕਿ ਨੌਜਵਾਨਾਂ ਦੇ ਵਿੱਚ ਦੇਸ਼ ਦੀ ਰਾਜਨੀਤਿਕ
देश की समाजिक आर्थिक गतिविधियों कोई दिलचस्पी नहीं है। अक्सर बच्चे जदों ग्रुपां 'च बैठते आ तो वह मोबाइलों दी गल्लां करदे आ, कारां दी गल्लां करदे आ, ब्रांडां दी गल्लां करदे आ, देश के पोलीटिकल सिस्टम 'च की हो रहा इस बारे कभी कोई भी विद्यार्थी जिहड़ा विचार नहीं करता। जबकि ये सब तो जरूरी आ, विद्यार्थियों को पता होना चाहिए कि साढ़े देश की राजनीतिक उथल पुथल चल रही है, किस तरह के हालात चल रहे हैं, किस तरह का भविख अगे आएगा। लेकिन तुसी बाय चॉइस जड़ा अपनी इच्छा नाल पत्रकारिता का किता लिया बहुत संवेदनशील है और बहुत जिम्मेवार है, क्योंकि तुसी इनकलाब कहने वाले हो, जिंदाबाद लोगों ने कहना, तुसी जो लिखना तुहाडियां लिखतां नूं, जो तुसी बोलना तुहाडियां तुहाडे बोलां नूं लोकां ने सुनना और उहनां ते असर होना। सो तुसी जिस तरीके नाल जिन्नी गहराई नाल इहो जिहे महान व्यक्तियों नूं सुणोगे तुहाडे अंदर विचारां दी पक्याई जिहड़ी आ उन्नी ज़्यादा होएगी और तुसी साडे इस पंजाबी समाज नूं इक बहुत वधिया तरीके नाल सिज के लोकां दे जीण लई इक सुखावां माहौल बनाओगे। बाकी दुनिया च किधरे भी जाओ, दुनिया च हर तरह दा तुहानूं पता होना चाहिए, लेकिन अपने खिते नाल जुड़ के, अपने पंजाब नाल जुड़ के, अपने खिते दी भाषा नाल जुड़ के हमेशा रहना, जमीन नाल जुड़ के रहने दी गल अक्सर माणक साहब करदे आ कि जमीन नाल जुड़ा है जिहड़ा व्यक्ति आ उह किधरे भी जावे उह हिल नहीं सकदा। इमारत जिड्डी भी उच्ची होवे अगर उह जमीन नाल नींह नाल जुड़ी हुई आ तां उह हिलदी नहीं। सो इस तरह तुसी भी अपने पंजाब दे वक् वक् सारे मसलों नाल, जिन्हां मसलों नाल पंजाब दे लोकां दी बेहतरी हो सके, पंजाब दे लोकां दा जीवन पद्धर उच्चा हो सके, पंजाब दी हिंदू सिख मुस्लिम ईसाई दी एकता जिहड़ी आ उह बनी रहे और जिहदे नाल पंजाबी खुश रहण, खुशहाल पंजाब एक खुशहाल सूबा बन सके। सो इस तरह दे यतन तुसी जिंदगी जिहड़े करने ने। बाकी इस अदारे लई बहुत सत्कार आ साढ़े मन च, खास तौर पर मैडम डॉक्टर सिमरन सिद्धू जिन्हों की हर संभव कोशिश होंदी है कि कोई भी जिहड़ा विचार चंगे विचार वाला व्यक्ति होवे वो आवे, वो आके साड़ी इस कॉलेज के बच्चों नाल गलबात करे, क्योंकि असी भी सोचते हाँ कि सानू चौथी च पढ़दे किसी ने लैक्चर दिता सी, दसवीं च किसी ने दिता सी, तो वो शब्द वो जी गल्लां अज तक साढ़े ज़हन च घूमदियां ने, साढ़े दिमाग च घूमदियां ने, क्योंकि वह चीज़ा उन्हों का जीवन निचोड़ तो मन च वसदा आ। सो वह जी परसनैलिटी जी है वह डिवेलप होंदिया ने। सो तुहानू इत्थे बहुत बहुत पंजाब जागृति मंच वालों साडे सारिया वालों तुहानू बहुत बहुत स्वागत है, खुशामदीद है तुहाडा इस कॉलेज दे विच और इस शहर दे विच जिहड़ा पंजाब की मीडिया कैपिटल है। हो सकता तुसी पंजाब दे नहीं बल्कि होर राज्यां दे वख वख थावां तां आए हो, जलंधर जिहड़ी आ इह मीडिया कैपिटल है, पंजाब दी जिहड़ी पत्रकारिता दी राजधानी है। सो तुहानू जी आया बहुत बहुत आशीर्वाद, चंगा काम करो और अपने अपने खिते च अपनी अपनी बोली नाल अपनी जड़ नाल जुड़ के रहो। बहुत बहुत शुभ शामा, धन्यवाद।